الحمد لله الحمد لله وكفى والصلاة والسلام على سيد الرسل وخاتم الأنبياء صلاة تكون للنجاة وسيلة ولعلو الدرجات كفيلا صلاة تحل بها القدم وتفرج بها الكرب اللهم صل على سيدنا ومولانا محمد وعلى آل سيدنا ومولانا محمد وبارك وسلم أما بعد فأعوذ بالله من الشيطان الرجيم بسم الله الرحمن الرحيم الحج أشهر معلومات صدق الله مولانا العظيم وصدق رسوله النبي الكريم ونحن على ذلك من الشاهدين والشاكرين والحمد لله رب العالمين بزم کونین سجانے کے لیے آپ آئے بزم کونین سجانے کے لیے آپ آئے شمع توحید جلانے کے لیے آپ آئے ایک پیغام جو ہر دل میں اجالا کر دے ایک پیغام جو ہر دل میں اجالا کر دے ساری دنیا کو سنانے کے لیے آپ آئے سبحان ربک رب العزت عما یصفون وسلام علی المرسلین والحمد للہ رب العالمین سب حضرات درود پاک پڑھ لیں اللہم صلی علی محمد وعلی آل محمد کما صلیت علی ابراہیم وعلی آل ابراہیم انک حمید مجید اللہم بارک علی محمد وعلی آل محمد کما بارکت علی ابراہیم وعلی آل ابراہیم انک حمید مجید میرے محترم بزرگو دوستو عزیز نوجوان ساتھیو قابل صد احترام میری ماؤں اور بہنوں 13 ربیع الاول 1437 ہجری 25/12/2015 جمعۃ المبارک آج 13 ربیع الاول ہے کل 12 ربیع الاول سی سیرت منانا اور سیرت اپنانا یہ دو چیزاں الگ الگ ہیں
سیرت منان والوں کا کام ختم ہو گیا. رات پھر اگلا سال آئے گا پھر کر لیں گے. تو سیرت اپنان والے دا کام ادھوں تو شروع ہو جاتا ہے اگر مسلمان دے گھر چ پیدا ہوئے تے بالغ ہون تو, اور اگر مسلمان ہوئے کلمہ پڑھ کے تے کلمہ پڑھن تو لے کے سیرت اپنان دا کم زندگی دی آخری سانس آخری پلک چپکنے تک جاری رہتا ہے. اور اصل چیز سیرت اپنانا ہی ہے. صحابہ کرام نے آپ صلی اللہ علیہ وسلم دی سیرت طیبہ نو اپنایا ہے. سیرت طیبہ نو اولیاء امت بزرگان دین نے اپنایا ہے. ہن بھی جنہ لوگوں نو آقا صلی اللہ علیہ وسلم دی سنت دی قدر ہے اج بھی وہ آپ دی سیرت طیبہ نو سامنے رکھ کے اپنی صورت اور سیرت نو اس سیرت اور صورت دے تابع بنان دی کوشش مصروف نے. الحمدللہ جنہاں نو مالک نے توفیق بخش دیتی. کل 12 ربیع الاول گزرے اور اج 25 دسمبر قائد اعظم محمد علی جناح مرحوم دا یوم پیدائش پاکستان دے اندر منایا جاندا ہے. یہ 25 دسمبر نو ساڈے پاکستان اور بین الاقوامی سطح تے کرسچین لوگ عیسائی لوگ نصرانی لوگ نصارہ لوگ مسیحی کنٹری مسیحی لوگ حضرت عیسیٰ علیہ الصلوۃ والسلام دی نسبت نال کرسمس ڈے مناتے ہیں. میں لمبی چوڑی گفتگو تو بعد تمہید تو بعد نہیں تمہید پچھلے جمعے ہو چکی ہے. گزشتہ جمعے بیان کردیاں کردیاں ابتدائی خطبہ حجت الوداع حجہ بھی کیا جاتا ہے حجہ بھی کیا جاتا ہے. آپ دا آخری حج مدینہ شریف دا 10 سالاں چ ایک حج اوہی آخری سی اوہی پہلا سی. 10 سالاں چ آپ نے ایک حج فرمایا ہے. اے آپ دا مزاج نبوت سی جنہیں اے دسیا ہے کہ صرف ایک کوئی چیز نو سامنے نہیں رکھنا ہور بھی کام کرنے ہوندے ہیں. اور آپ نے بڑے کام کیتے بہت کام کیتے. حج بھی فرمایا ایک فرمایا. اس حج چ آپ نے جڑا خطبہ ارشاد فرمایا وہ ایداں سمجھو کہ نسل انسانیت واسطے پوری دنیا مسلمانوں نو نہیں پوری دنیا نو ایک پروگرام دے دیتا کہ اس پروگرام نو اگر سامنے رکھ لیا جائے تو دنیا دی فلاح کامیابی نسل انسانیت دی بقا سکون بھلائی خیر واسطے بہترین راستہ ہے. اللہ اکبر. آقا صلی اللہ علیہ وسلم نے ارشاد فرمایا خطبے تو بعد ایک نقطہ گزشتہ جمعے ہو چکے ہے. اوسی کم بھی تقو اللہ میں تمہیں اللہ سے ڈرنے کی وصیت کرتا ہوں. میں تو جا رہے ہیں شاید آئندہ ملاقات ہوندی ہے کہ نہیں ہوندی. اس کر کے میں تھانوں اللہ دے خوف دی وصیت کردا اور میں تھانوں اللہ دی فرما برداری تے ابھاردا ہوں. میں چاہنا تھانوں اللہ دی فرما برداری دا شوق پیدا ہو جائے. اس تو بعد اگلا جملہ آپ نے ارشاد فرمایا یا ایھا الناس. سبحان اللہ جدو آقا نے فرمایا ہونا تو کڈا ہی سونا ماحول ہونا. یا ایھا الناس
ڈیڑھ لاکھ دا مجمع حاجیاں دا نام نام صحابیاں دا اللہ دے حبیب صلی اللہ علیہ وسلم خطبہ حج ارشاد فرما رہے نے اور یہ خطبہ قیامت تک دے انساناں تے لاگو ہو گیا. فرمایا یا ایوہ الناس اے لوگو ایتھوں ایک گل سمجھ آئی جے ایک کلی گل ایمان والیاں واسطے ہندی پھر آپ فرما دیں دے یا ایوہ الذین آمنو اے ایمان والیو جدو آپ نے ایمان والیاں دی بجائے فرمایا یا ایوہ الناس اے لوگو تے اے دا مطلب ہویا کہ اے آمنو والیاں نو خطاب نہیں ہے تن لوکاں نو خطاب ہے. کوئی مسلم ہے کوئی غیر مسلم کوئی ہندو ہے کوئی سکھ ہے. فرمایا یا ایوہ الناس اے لوگو استمعوا پوری توجہ دے نال میری گل سنو. کلا سننا نہیں فرمایا فرمایا پوری توجہ دے نال استمعوا کان لا کے میرے ول توجہ کر کے میرے ول اپنا ذہن تے کناں نو وجود نو ہن نہ تنکیاں نال کھیلیو نہ انگلیاں نال کھیلیو نہ کپڑیاں دے نال کھیلیو استمعوا کان لا کے میری گل سن لو. اج میں تواڈے سامنے کھلیاں کھلیاں گلاں کرن لگیا جیہدے چ لکو کوئی نہیں ہونا جیہدیاں تشریحاں تے لمبیاں چوڑیاں تفصیلاں دی لوڑ نہیں پینی. میں کئیاں جانیاں نے آکھی جانیاں نے سنائی جانیاں نے اور تہانوں وہ ساریاں گلاں سمجھ آئی جان گیاں. اج میں کھول کھول کے تواڈے سامنے گلاں رکھنیاں نے. انداز ہی ہو رہا ہے اج دے بیان دا میں کھول کھول کے تانوں سنا دینا جے. اس کر کے پوری توجہ دے نال کان لا کے سنیو. اللہ اکبر. ابراہیم ذوق ایک شاعر گزریا ہے انہوں بھی ایک موقع ملیا تے انہیں کیا اے ذوق جمع ہیں احباب حال دل کہہ لے. اے ذوق جمع ہیں احباب حال دل کہہ لے پھر شاید التفات دوستاں رہے نہ رہے. کہنا موقع اج سارے کٹھے نے تے غالب صاحب نے ایسے موقع تے کیا رکھیو غالب مجھے تلخ نوائی سے معاف. کہندے اج میں گلاں کھلیاں ہیاں کرنی ہیں ہو سکتی ہیں کوئی بندے نو چنگی نہ لگے. رکھیو غالب آج تلخ نوائی سے مجھے معاف آج کچھ درد میرے دل میں سوا ہوتا ہے. کہندے اج میرے دل چ کوئی درد اٹھیا ہے تے میں اج کچھ کہن لگے ہیں تے علامہ اقبال صاحب تے جدوں اے جا موقع آیا تے او کہن لگے مان یا نا مان سن تو لے میرے فرمان. مان یا نا مان سن تو لے میرا اعلان. تے علامہ اقبال صاحب نے مان یا نام مان سن تو لے میری بات میرا اعلان. نہیں ہے داد کا مستحق بندہ آزاد. کہندے میں یہ نہیں چاہتا تو بلے بلے کہیں مینو شاباش دیں گل میری سن لا مننی ہوئے مان لی تو نہ مننی ہوئے نہ مننی. میرے کملی والے صلی اللہ علیہ وسلم نے فرمایا توجہ نال سنو اج کھلیاں گلاں ہونیاں نے. پھر آپ نے اشارہ فرمایا کیوں فرمایا میرا خیال ہے میرا خیال ہے شاید اج تو بعد پھر میری تے تہاڈی ایس جگہ تے کدی ملاقات نہ ہوگی. اج میں گل کہن لگے شاید میری تہاڈی اج تو بعد پھر ایس میدان عرفات پھر میری کدی ملاقات نہ ہوگی. اتنے مدینہ شریف تو ہوندی رہے گی جن تک مالک دی مرضی ہے تے ایتھے اج آپاں کٹھے ہاں تے اس کر کے ہو سکتا میری تہاڈی اج ملاقات اس تو بعد نہ ہو سکے. تے توجہ نال سن لو کھلیاں کھلیاں گلاں ہونی ہیں. ایتھے بھی ایک شاعر نے گل کہی غنیمت جان لو مل بیٹھنے کو غنیمت جان لو مل بیٹھنے کو جدائی کی گھڑی سر پہ کھڑی ہے. اللہ اکبر.
آپ نے پھر اگلا جملہ ارشاد فرمایا، فرمایا آ مہینہ کیڑا؟ کہندے جی ذوالحجہ، قربانی والا مہینہ۔ فرمایا اے کی اے؟ فرمایا جی اے دے وچ جنگو جدل، لڑائیاں پڑھائیاں، ہر چیزاں حرام نے، اس مہینے چ منع ہے۔ اس تو پچھلے مہینے چ بھی منع ہے، اس تو اگلا مہینہ محرم ہوندا اودے چ بھی منع ہے، تین کٹھے نے۔ چوتھا مہینہ رجب دا مہینہ، رمضان شریف تو ایک مہینہ پیچھے، شبرات والے مہینے تو پچھلا مہینہ، جنہوں زکات والا کہندے ہیں نہیں وہ زکات والا، ایویں لوکاں وچ مشہور ہیں۔ زکات تا جدن پیسہ آ گیا ادن فرض ہو جاندی۔ رجب، ذوالقعدہ، ذوالحجہ، محرم، چار مہینے عزت والے مہینے، مشہور و معروف نے اسلام چ۔ انہاں دا کردار ہے، پہلا بھی کردار سی، کافراں دے ہاں بھی کردار ہے۔ اسلام تو پہلا بھی وہ کہندے سی انہاں چار مہینیاں کچھ نہیں ہوں کرنا، چوری بند، ڈاکہ بند، قتل و غارت گری بند، لڑائیاں پڑھائیاں بند، جنگاں بند، کسی نے کچھ نہیں کرنا، چار مہینے بند۔ کڈے وہ چنگے لوگ سی، یہ چار مہینے چ بند کر لیندے سی لڑائی پڑھائی، تے ہن نہ مسلمان نہ کافر کسے مہینے چ بھی نہیں بند کرتے، اوداں یہ ترقی تے جا رہے ہیں۔ حال یہ ہو گیا پچھلے کافروں نے بھی اگاں لنگ گئے، لڑائی فساد دنگا اتنا ہو گیا انہوں نے بھی پچھا، وہ چار مہینے پھر تلواراں میانہ چ کر لیندے سی، اور یہ نماز پڑھتے بھی نہیں کرتے۔ اللہ اکبر۔ فرمایا اے مہینہ عزت والا؟ کہ ہاں جی۔ فرمایا جڑی جگہ جتھے اسی کھلوتے ہیں یہ؟ کہندے جی بھی عزت والی۔ فرمایا آ دن جڑا نو دا ہوندا عرفات دا، اے فرمایا جی یہ دن بھی بڑا برکت والا۔ فرمایا دن بھی برکت والا، مہینہ بھی برکت والا، جگہ بھی برکت والی، تے اے تین ہی برکتاں ایک پاسے انسان دی عزت ادوں بھی ودھ ہے۔ کڈی بڑی گل کہتی۔ فرمایا مہینیاں دا احترام کر دیو، دن دا احترام کر دیو، جگہ دا احترام کر دیو، تے جیڑا ساری کائنات دا اشرف المخلوقات ہے او دا احترام بھل جاندے ہو۔ یہ جگہ کدے واسطے بنائی؟ انساناں واسطے۔ دن کدے واسطے بنائے نے؟ انساناں واسطے۔ اشرف المخلوقات انسان ہے، اور جیڑیاں چیزاں رب نے انسان واسطے بنائیاں انہاں چیزاں دا احترام کردے ہو تے انسان نوں بھل جاندے ہو۔ فرمایا اس کر کے انسان دا احترام قیامت تک واسطے تہاڈے تے لازم ہے، جویں اس مہینے دا احترام لازم ہے، اس دن دا احترام لازم ہے، اس جگہ دا احترام لازم ہے۔ فرمایا اسی طرح تہاڈے تے انسانیت دا احترام، جان، مال، عزت۔ فرمایا انسان دیا تین چیزاں نوں بچاؤ، جان نوں بچاؤ، ان کچھ نہ کیو، مال نوں بچاؤ، کسے دے مال نوں نقصان نہ پہنچائے، یہ عزت نوں نقصان نہ پہنچائے۔ اے تین لفظ نے، تے آقا دا پورا خطبہ نہیں، ایک جملہ ہی یہی، یہ لے کے تے لبو ہاں مسلمانوں چ، مسلمانوں چ کی لبدا ہے۔ اللہ اکبر۔ علامہ اقبال صاحب کہتے ہیں کیڑیوں میں اتحاد اور مکھیوں میں اتفاق، آدمی کا آدمی دشمن خدا کی شان ہے، فرقہ بندی ہے کہیں اور کہیں ذاتیں ہیں، کیا زمانے میں پنپنے کی یہی باتیں ہیں۔ ایداں زندگی گزاری تھی جی میں تسی لگے ہو گزارن، اے جی طریقہ زندگی گزارن دا۔ آقا صلی اللہ علیہ وسلم نے ارشاد فرمایا عزت، جان، مال، فرمایا اے دا احترام تو اڈے تے قیامت تک واسطے لازم ہے۔ فرمایا انسان دی عزت دا احترام کریو، انسان دے مال دا احترام کریو، انسانی جان دا احترام کریو، ویکھیو کسے دی جان نو نقصان نہ پہنچایو، کسے دے مال نو نقصان نہ پہنچایو، کسے دی عزت نو نقصان نہ پہنچاؤ۔ لیکن ہو کی گیا؟ نہ یاروں میں رہی یاری، نہ بھائیوں میں وفاداری، عجب دور آیا محبت اڑ گئی ساری، نہ مقتدیاں نو امام دا کوئی لحاظ ہے، نہ امام نو مقتدیاں دا کوئی لحاظ ہے۔
ਨਾ ਪੀਰ ਨੂੰ ਮੁਰੀਦਾਂ ਦਾ ਲਿਹਾਜ਼ ਹੈ, ਨਾ ਮੁਰੀਦ ਨੂੰ ਪੀਰ ਦਾ ਲਿਹਾਜ਼ ਹੈ। ਸਿਰਫ ਇੱਕੋ ਹੀ ਆਪਣੀ ਖਾਹਿਸ਼ਾਂ ਅਤੇ ਨਫਸ, ਜੋ ਮੇਰਾ ਦਿਲ ਚਾਹੁੰਦਾ ਬਸ ਉਹ ਮੈਂ ਚਾਹੁੰਦਾ ਕਿ ਮੈਨੂੰ ਮਿਲ ਜਾਏ, ਇਹਨੂੰ ਮੈਂ ਹਾਸਲ ਕਰ ਲਵਾਂ। ਅੱਲਾਹੁ ਅਕਬਰ। ਫਿਰ ਆਪਨੇ ਇਸ਼ਾ ਫਰਮਾਇਆ ਸੌਫਾ ਯਲਕਉਨਾ ਰੱਬਕੁਮ, ਵੇਖਿਓ ਤੁਸੀਂ ਅੱਲਾਹ ਦੇ ਕੋਲ ਜਾਣਾ ਹੈ, ਅਨ ਕਰੀਬ ਤੁਸੀਂ ਆਪਣੇ ਅੱਲਾਹ ਨੂੰ ਮਿਲਣ ਵਾਲੇ ਹੋ, ਤੁਹਾਡੀ ਮਾਲਕ ਦੇ ਨਾਲ ਮੁਲਾਕਾਤ ਹੋਣ ਵਾਲੀ ਹੈ। ਫਰਮਾਇਆ ਆਪਣੇ ਆਮਾਲ ਦਾ ਖਿਆਲ ਕਰਿਓ, ਆਪਣੇ ਆਮਾਲ ਦਾ ਖਿਆਲ ਕਰਿਓ। ਬਹੁਤ ਔਖਾ ਟਾਈਮ ਆਉਣਾ ਜੀ ਹਿਸਾਬ ਕਿਤਾਬ ਦਾ, ਤੁਸੀਂ ਰੱਬ ਦੇ ਸਾਹਮਣੇ ਹਾਜ਼ਰ ਹੋਣਾ। ਦੁਨੀਆ ਦੇ ਅੰਦਰ ਵੇਖਿਓ ਕਿਤੇ ਪੈਸੇ ਦੇ ਗੁਮੰਡ 'ਚ ਨਾ ਆ ਜਾਇਓ, ਉਹਦੇ ਦੇ ਗੁਮੰਡ 'ਚ ਨਾ ਆ ਜਾਇਓ, ਹਕੂਮਤ ਦੇ ਗੁਮੰਡ 'ਚ ਨਾ ਆ ਜਾਇਓ ਕਿ ਮੇਰੇ ਸਾਹਮਣੇ ਕੋਈ ਬੋਲ ਨਹੀਂ ਸਕਦਾ ਮੈਂ ਫਲਾਣਾ। ਇੱਕ ਵਕਤ ਆਉਣਾ ਜਦੋਂ ਨਿੱਕੇ ਨਿੱਕੇ ਨਿਆਣਿਆਂ ਨੇ ਵੀ ਬੋਲਣਾ ਹੈ, ਉਹ ਕਿਆਮਤ ਦੀ ਘੜੀ ਐਸੀ ਹੋਣੀ ਹੈ, ਉੱਥੇ ਰੋਕਣਾ ਹੀ ਨਹੀਂ ਕਿਸੇ ਨੇ। ਜਿਹਨੂੰ ਦੁਨੀਆ ਛੋਟੇ ਤੋਂ ਛੋਟਾ ਸਮਝਦੀ ਹੈ, ਮਾਲਕ ਨੇ ਕਹਿਣਾ ਉੱਠੋ ਛੋਟਿਆ, ਦੱਸ ਇਹ ਹਾਜੀ ਸਾਹਿਬ ਨੇ ਤੇਰੇ ਨਾਲ ਕੀ ਕੀਤਾ ਸੀ, ਦੱਸ ਸਦਰ ਸਦਾਮ ਨੇ ਕੀ ਕੀਤਾ ਸੀ, ਦੱਸ ਫਲਾਣੇ ਬਾਦਸ਼ਾਹ ਨੇ ਤੇਰੇ ਨਾਲ ਕੀ ਕੀਤਾ ਸੀ, ਉੱਠ ਖੜਾ ਹੋ ਦੱਸ ਆਪਣਾ। ਨਾ ਨਾ, ਜਿਹੜਾ ਘਰ 'ਚ ਬੱਚਾ ਜੰਮਿਆ ਉਹਨੂੰ ਵੀ ਕਿਹਾ ਜਾਏਗਾ ਦੱਸ ਤੇਰੇ ਅੱਬੇ ਨੇ ਤੇਰੇ ਨਾਲ ਕੀ ਕੀਤਾ ਸੀ। ਕੁਰਾਨ ਕਹਿੰਦਾ ਵਾਇਜ਼ ਅਲ ਮਊਦਤ ਸੁਇਲਤ ਬੇਅਈ ਦੰਬਿਨ ਕੋਤਿਲਤ, ਜ਼ਿੰਦਾ ਦਫਨ ਕੀ ਹੋਈ ਬੱਚੀ ਕੋ ਉਠਾ ਕਰ ਪੂਛਾ ਜਾਏਗਾ, ਬਤਾਓ ਤੇਰਾ ਕਿਆ ਗੁਨਾਹ ਥਾ, ਤੁਝੇ ਕਿਉਂ ਮਾਰ ਦਿਆ ਗਿਆ ਥਾ। ਬੇਅਈ ਦੰਬਿਨ ਕੋਤਿਲਤ। ਔਰ ਕੁਰਾਨ ਦੀ ਇੱਕ ਦੂਸਰੀ ਰਿਵਾਇਤ ਹੈ, ਇਹਨੂੰ ਕੋਤਿਲਤ ਨੂੰ ਕਤਲ ਤਾਂ ਵੀ ਪੜਿਆ ਜਾ ਸਕਦਾ ਇੱਕ ਰਿਵਾਇਤ ਦੇ ਮੁਤਾਬਿਕ, ਤੇ ਫਿਰ ਮਾਨਾ ਇਹ ਬਣਨਾ ਵੀ ਅਈ ਜ਼ੰਬਿਨ ਕਤਲਤਾ, ਕਿਸ ਜੁਰਮ ਦੇ ਵਿੱਚ ਤੈਨੂੰ ਕਤਲ ਕੀਤਾ ਗਿਆ ਸੀ, ਤੈਨੂੰ ਕਿਉਂ ਕਤਲ ਕੀਤਾ ਸੀ ਲੋਕਾਂ ਨੇ, ਤੇਰੇ ਅੱਬੇ ਨੇ ਤੈਨੂੰ ਕਿਉਂ ਜ਼ਮੀਨ 'ਚ ਦੱਬ ਛੱਡਿਆ ਸੀ, ਤੇਰੀ ਮਾਂ ਨੇ ਤੈਨੂੰ ਕਿਉਂ ਜ਼ਮੀਨ ਦੇ ਵਿੱਚ ਦੱਬ ਛੱਡਿਆ ਸੀ, ਤੇਰੇ ਅੱਬੇ ਅਤੇ ਤੇਰੀ ਅੰਮੀ ਨੇ ਚਾਟੀ 'ਚ ਪਾ ਕੇ ਤੈਨੂੰ ਕਿਉਂ ਜ਼ਮੀਨ 'ਚ ਦਫਨ ਕਰ ਦਿੱਤਾ ਸੀ, ਵੀ ਅਈ ਜ਼ੰਬਿਨ ਕਤਲਤਾ। ਨਾ ਨਾ, ਚਾਟੀਆਂ ਚੂਟੀਆਂ ਬੜੀ ਦੂਰ ਦੀ ਗੱਲ ਏ, ਬੁਸ਼ ਖੜਾ ਹੋਵੇਗਾ, ਓਬਾਮਾ ਖੜਾ ਹੋਵੇਗਾ, ਇਰਾਕ ਦਾ ਬਾਦਸ਼ਾਹ ਖੜਾ ਹੋਏਗਾ, ਮੁਲਕਾਂ ਦੇ ਬਾਦਸ਼ਾਹ ਖੜੇ ਹੋਣਗੇ, ਜਿੰਨੇ ਬੱਚੇ ਕਤਲ ਕੀਤੇ ਜਾ ਰਹੇ ਨੇ, ਜਿੰਨੇ ਬੱਚੇ ਕਤਲ ਹੋ ਰਹੇ ਨੇ, ਉਹਨਾਂ ਬੱਚਿਆਂ ਨੂੰ ਖੜਾ ਕੀਤਾ ਜਾਏਗਾ ਕਿ ਪੁੱਛੋ ਅੱਜ ਕਿਉਂ ਕਤਲ ਕੀਤਾ ਸੀ ਸਾਨੂੰ। ਇਹ ਜੀ ਡਰੋਨ ਬੰਬਾਰੀ ਹੈ, ਡਰੋਨ ਬੰਬਾਰੀ ਹੈ, ਡਰੋਨ ਤੇਰੇ ਕੋਲ ਲਸੰਸ ਹੈ ਕਤਲ ਕਰਨ ਦਾ? ਡਰੋਨ ਬੰਬਾਰੀ ਕਿਸੇ ਮੁਜਰਮ ਤੇ ਹੋਵੇ ਗੱਲ ਸਮਝ ਆਉਂਦੀ ਹੈ, ਲੇਕਿਨ ਮਾਸੂਮ ਬੱਚਿਆਂ ਦਾ ਜਵਾਬ ਦੇਣਾ ਪਏਗਾ। ਠੀਕ ਹੈ ਅੱਜ ਕੋਈ ਨਹੀਂ ਉਹ ਪੁੱਛਦਾ ਅਤੇ ਕੋਈ ਪੁੱਛਣ ਵਾਲਾ ਹੈ ਨਹੀਂ, ਅਤੇ ਇਹਦਾ ਇਹ ਮਤਲਬ ਨਹੀਂ ਕਿ ਪੁੱਛਣ ਵਾਲਾ ਹੈ ਹੀ ਕੋਈ ਨਹੀਂ, ਇਹ ਨਹੀਂ ਉਹ ਮਤਲਬ ਇਹਦਾ। ਇਹ ਵਕਤ ਹੈ, ਢਿੱਲ ਹੈ, ਵੋ ਦੁਨੀਆ ਥੀ ਜਹਾਂ ਤੁਮ ਰੋਕ ਦੇਤੇ ਥੇ ਜ਼ੁਬਾਂ ਮੇਰੀ, ਇਹ ਮਾਸ਼ਰ ਹੈ ਜਹਾਂ ਸੁਣਨੀ ਪੜੇਗੀ ਦਾਸਤਾਂ ਮੇਰੀ। ਉਹ ਛੋਟੇ ਛੋਟੇ ਬੱਚੇ ਵੀ ਰੱਬ ਦੇ ਦਰਬਾਰ ਦੇ ਵਿੱਚ ਉੱਠ ਕੇ ਖਲੋ ਕੇ ਬਿਆਨ ਕਰਨਗੇ। ਫਰਮਾਇਆ ਹੁਆ ਯਸਅਲੂ, ਅੱਲਾ ਤੁਹਾਡੇ ਕੋਲੋਂ ਪੁੱਛੇਗਾ ਕਿ ਮੇਰਾ ਤੁਹਾਡੇ ਆਮਾਲ ਕੀ ਨੇ, ਹਿਸਾਬ ਦੇਣਾ ਹੋਏਗਾ। ਫਿਰ ਆਪਨੇ ਇਹ ਗੱਲ ਮੁਕੰਮਲ ਕਰਨ ਤੋਂ ਬਾਅਦ ਇਰਸ਼ਾਦ ਫਰਮਾਇਆ ਹਲ ਬੁੱਲਿਗ ਤੂ, ਮੈਂ ਆਪਣੀ ਗੱਲ ਤੁਹਾਨੂੰ ਪਹੁੰਚਾ ਛੱਡੀ ਏ, ਗੱਲ ਤੁਹਾਨੂੰ ਸੁਣਾ ਛੱਡੀ ਏ ਕਿ ਨਹੀਂ? ਸਾਹਬਾ ਇਕਰਾਮ ਨੇ ਉਂਗਲੀਆਂ ਖੜੀਆਂ ਕਰ ਦਿੱਤੀਆਂ ਔਰ ਉਂਗਲੀਆਂ ਖੜਾ ਕਰਕੇ ਹੱਥ ਖੜਾ ਕਰਕੇ ਫਰਮਾਇਆ ਯਾ ਰਸੂਲ ਅੱਲਾ ਸੱਲੱਲਾਹੁ ਅਲੈਹਿ ਵਸੱਲਮ, ਹਾਂ ਤੁਸੀਂ ਗੱਲ ਪਹੁੰਚਾ ਛੱਡੀ ਏ, ਹਾਂ ਜੀ ਤੁਸੀਂ ਗੱਲ ਪਹੁੰਚਾ ਛੱਡੀ ਏ। ਫਿਰ ਅੱਲਾ ਦੇ ਹਬੀਬ ਸੱਲੱਲਾਹੁ ਅਲੈਹਿ ਵਸੱਲਮ ਨੇ ਆਸਮਾਨ ਵੱਲ ਆਪਣਾ ਰੁਖੇ ਅਨਵਰ ਉਠਾਇਆ ਤੇ ਆਪਣੀ ਅੰਗੂ ਤੇ ਮੁਬਾਰਕ ਵੀ ਆਸਮਾਨ ਵੱਲ ਉਠਾਈ, ਉਠਾ ਕੇ ਫਰਮਾਇਆ ਰੱਬਾ ਇਹ ਸਾਰੀ ਮਖਲੂਕ ਗਵਾਹੀ ਦਿੰਦੀ ਪਈ ਏ, ਅੱਲਾਹੁਮਾ ਉਸ਼ਹਦ, ਯਾ ਅੱਲਾ ਤੂੰ ਵੀ ਗਵਾਹ ਹੋ ਜਾ। ਫਿਰ ਮੇਰੇ ਆਕਾ ਸੱਲੱਲਾਹੁ ਅਲੈਹਿ ਵਸੱਲਮ ਨੇ ਇਸ਼ਾਰਾ ਫਰਮਾਇਆ, ਫਰਮਾਇਆ ਵੇਖੋ ਤੁਹਾਡੇ ਕੋਲ ਕਈਆਂ ਦੀਆਂ ਅਮਾਨਤਾਂ ਹੋਣੀਆਂ ਨੇ। ਫਰਮਾਇਆ ਅਮਾਨਤਾਂ ਅਮਾਨਤਾਂ ਵਾਲਿਆਂ ਨੂੰ ਸਪੁਰਦ ਕਰ ਦਿਓ, ਅਮਾਨਤ ਦੇ ਅੰਦਰ ਖਿਆਨਤ ਨਾ ਕਰਨਾ।
ਉਲਾਮਾ ਨੇ ਲਿਖਿਆ ਹੈ ਅਮਾਨਤ ਦੀਆਂ ਕਈ ਸ਼ਕਲਾਂ ਨੇ। ਨੰਬਰ ਇੱਕ, ਕਿਸੇ ਨੇ ਪੈਸੇ ਰੱਖੇ ਉਹ ਪੈਸੇ ਅਮਾਨਤ, ਉਹਨੂੰ ਵਾਪਸ ਕਰ ਦਿਓ। ਕਿਸੇ ਨੇ ਤੁਹਾਡੇ ਕੋਲ ਸਮਾਨ ਰੱਖਿਆ, ਸਮਾਨ ਅਮਾਨਤ, ਉਹਨੂੰ ਵਾਪਸ ਕਰ ਦਿਓ। ਕਿਸੇ ਨੇ ਤੁਹਾਡੇ ਕੋਲ ਟਾਈਮ ਰੱਖਤਾ ਅਮਾਨਤ, ਵਕਤ ਵੀ ਅਮਾਨਤ ਹੈ। ਮੈਂ ਇੱਕ ਆਦਮੀ ਨੂੰ ਲਿਆ, ਉਹਨੂੰ ਮੈਂ ਕਿਹਾ ਜੀ 6 ਵਜੇ ਤੋਂ ਲੈ ਕੇ 9 ਵਜੇ ਤੱਕ ਕੰਮ ਕਰਨਾ, ਇਹ ਕੰਮ ਕਰਨਾ, ਕਿੰਨੇ ਪੈਸੇ ਲਓਗੇ? ਉਹਨੇ ਕਿਹਾ ਜੀ ਮੈਂ ਲਵਾਂਗਾ 1,000 ਰੁਪਈਆ, ਮੈਂ ਲਵਾਂਗਾ 3,000 ਰੁਪਈਆ, ਗੱਲ ਮੁੱਕ ਗਈ। ਹੁਣ 6 ਵਜੇ ਤੋਂ ਲੈ ਕੇ 9 ਵਜੇ ਤੱਕ ਇਹ ਵਕਤ ਅਮਾਨਤ ਹੈ, ਇਹ ਉਸ ਬੰਦੇ ਨੂੰ ਦੇਣੀ ਹੈ ਜਿਹਨੇ ਪੈਸੇ ਦੇਣੇ ਆ। ਇਹ ਅਮਾਨਤ ਉਹਨੂੰ ਦੇਣੀ ਹੈ 9 ਵਜੇ, 6 ਤੋਂ ਲੈ ਕੇ 9 ਵਜੇ ਤੱਕ ਦਾ ਵਕਤ। ਇਹਦੇ ਵਿੱਚ 10 ਮਿੰਟ ਇੱਧਰੋਂ ਐਂ ਨੂੰ ਕਰ ਲੈਣਾ, ਉੱਧਰੋਂ ਉਹਨੂੰ ਕਰ ਲੈਣਾ, ਅਮਾਨਤ ਮੈਂ ਖਿਆਨਤ ਹੈ। ਇਦੋਂ ਵੀ ਉਤਲੀ ਗੱਲ ਹੈ, ਇਦੋਂ ਵੀ ਉਤਲੀ ਗੱਲ ਹੈ। ਇੱਕ ਆਦਮੀ ਨੂੰ ਅੱਲਾ ਨੇ ਬਹੁਤ ਸਲਾਹੀਅਤ ਅਤਾ ਕੀਤੀ, ਬਹੁਤ ਉਹਨੂੰ ਕੋਈ ਚੀਜ਼ ਆਉਂਦੀ ਹੈ, ਅਤੇ ਉਸ ਬੰਦੇ ਨੂੰ ਇਹ ਕਹਿਣਾ ਕਿ ਮਾਸ਼ਾ ਅੱਲਾ ਜੀ ਇਹਨਾਂ ਨੂੰ ਇਹ ਕੰਮ ਬਹੁਤ ਆਉਂਦਾ ਹੈ, ਇਹ ਵੀ ਅਮਾਨਤ ਹੈ। ਇਹ ਵੀ ਉਹਦੀ ਸਲਾਹੀਅਤ ਦੀ, ਅਮਾਨਤ ਦੀ ਤਾਰੀਫ, ਇਹ ਤੁਹਾਡੇ ਕੋਲ ਅਮਾਨਤ ਹੈ, ਫਰਮਾਇਆ ਇਹ ਵੀ ਅਮਾਨਤ ਦੇ ਵਿੱਚ ਸ਼ਾਮਿਲ ਹੈ। ਆਕਾ ਸੱਲੱਲਾਹੁ ਅਲੈਹਿ ਵਸੱਲਮ ਨੇ ਇਸ਼ਾ ਫਰਮਾਇਆ, ਕੋਈ ਬੰਦਾ ਤੁਹਾਡੇ ਨਾਲ ਮਸ਼ਵਰਾ ਕਰਦਾ, ਅਲ ਮੁਸਤਸ਼ਾਰੁ ਮੁਤਮਨ, ਕੋਈ ਮਸ਼ਵਰਾ ਕਰਦਾ, ਉਹਨੇ ਕਿਹਾ ਯਾਰ ਮੇਰਾ ਫਲਾਣਾ ਅਕਾਊਂਟ ਇੰਨੇ ਪੈਸੇ, ਫਲਾਣੀ ਚੀਜ਼ ਉੱਥੇ ਇੱਦਾਂ, ਅਤੇ ਫਰਮਾਇਆ ਇਹ ਅਮਾਨਤ ਹੈ। ਇਹ ਗੱਲ ਅੱਗੇ ਨਾ ਕਿਸੇ ਕੋਲ ਕਰੀ ਜਿਹਨੇ ਤੇਰੇ ਨਾਲ ਮਸ਼ਵਰਾ ਕੀਤਾ ਹੈ। ਅਸੀਂ ਤਾਂ ਸਿਰਫ ਅਮਾਨਤ ਕੋਈ ਇੱਕ ਅੱਧੇ ਮਾਨੇ ਸਮਝਦੇ ਹਾਂ, ਸ਼ਰੀਅਤ ਵਾਲੇ ਨੇ ਦੀ ਬੜੀ ਲੰਬੀ ਚੌੜੀ ਵਜ਼ਾਹਤ ਕੀਤੀ, ਇਹ ਵੀ ਅਮਾਨਤ ਹੈ। ਅਤੇ ਆਕਾ ਸੱਲੱਲਾਹੁ ਅਲੈਹਿ ਵਸੱਲਮ ਨੇ ਇੱਕ ਵਾਰੀ ਬੜੀ ਅਜੀਬ ਗੱਲ ਇਰਸ਼ਾਦ ਫਰਮਾਈ, ਫਰਮਾਇਆ ਸੁਣ ਲਓ, ਜਦੋਂ ਕੋਈ ਕੰਮ ਕਿਸੇ ਨਾਅਹਲ ਦੇ ਸਪੁਰਦ ਕਰ ਦਿੱਤਾ ਜਾਏ, ਇਹ ਵੀ ਬੰਦਿਆਂ ਦੀ। ਇੱਕ ਬੰਦਾ ਥਾਣੇਦਾਰ ਬਣਨ ਦਾ ਅਹਲ ਹੀ ਨਹੀਂ, ਉਹਨੂੰ ਥਾਣੇਦਾਰ ਬਣਾ ਦਿੱਤਾ। ਇੱਕ ਬੰਦਾ ਜਰਨੈਲ ਬਣਨ ਦਾ ਅਹਲ ਹੀ ਨਹੀਂ, ਉਹਨੂੰ ਜਰਨੈਲ ਬਣਾ ਦਿੱਤਾ। ਇੱਕ ਬੰਦਾ ਮੁਲਕ ਦਾ ਸਦਰ ਬਣਨ ਦਾ ਅਹਲ ਹੀ ਨਹੀਂ, ਉਹਨੂੰ ਸਦਾਰਤ ਦੇ ਦਿੱਤੀ। ਇੱਕ ਬੰਦਾ ਮੁਲਕ ਦਾ ਕੋਈ ਸ਼ੋਭਾ ਸੰਭਾਲਣ ਦਾ ਅਹਲ ਹੀ ਨਹੀਂ, ਰੇਲਵੇ ਦਾ ਵਜ਼ੀਰ ਬਣਨ ਦਾ ਅਹਲ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਰੇਲਵੇ ਕੀ ਹੁੰਦਾ ਅਤੇ ਕਿੱਦਾਂ ਚੱਲਦਾ, ਉਹਨੂੰ ਰੇਲਵੇ ਦਾ ਵਜ਼ੀਰ ਬਣਾ ਦਿੱਤਾ। ਅਤੇ ਆਕਾ ਇਹ ਫਰਮਾਇਆ ਇਹ ਵੀ ਅਮਾਨਤ 'ਚ ਬਦਿਅੰਤੀ। ਲੇਕਿਨ ਜੇ ਇਹ ਬਦਿਅੰਤੀ ਹੋਣ ਲੱਗ ਗਈ ਨਾ ਦੁਨੀਆ 'ਚ, ਵੀ ਨਾ ਅਹਲ ਦੇ ਬੰਦੇ ਦੇ ਕੋਈ ਕੰਮ ਸਪੁਰਦ ਕਰ ਦਿੱਤਾ ਔਰ ਉਹਨੂੰ ਉਹ ਕੰਮ ਨਹੀਂ ਆਉਂਦਾ, ਉਸ ਕੰਮ ਦਾ ਉਹਨੂੰ ਨਹੀਂ ਅਤਾ ਪਤਾ, ਫਰਮਾਇਆ ਜਦੋਂ ਇੱਦਾਂ ਹੋਣਾ ਸ਼ੁਰੂ ਹੋ ਜਾਏ ਹਜ਼ਰਤ ਫਿਰ ਠੀਕ ਕਿਵੇਂ ਹੋਏਗਾ? ਫਰਮਾਇਆ ਠੀਕ ਨਹੀਂ ਹੋਣਾ, ਇਹਦਾ ਕੋਈ ਹੱਲ ਨਹੀਂ। ਕੈਸੀ ਅਜੀਬ ਗੱਲ ਹੈ, ਆਪਣੇ ਫਰਮਾਇਆ ਕੋਈ ਹੱਲ ਨਹੀਂ, ਫਿਰ ਹਜ਼ਰਤ ਅਸੀਂ ਕੀ ਕਰੀਏ? ਫਰਮਾਇਆ ਫਨ ਤਜ਼ੀਰ ਸਾ, ਕਿਆਮਤ ਕਾ ਇੰਤਜ਼ਾਰ ਕਰਨਾ, ਬਰਬਾਦੀ ਹੋ ਜਾਏਗੀ, ਬਸ ਤਬਾਹੀ ਔਰ ਬਰਬਾਦੀ, ਜਦੋਂ ਕੋਈ ਕੰਮ ਨਾ ਅਹਲਾਂ ਦੇ ਹੱਥੇ ਚੜ ਜਾਏਗਾ, ਨਾ ਅਹਲਾਂ ਦੇ ਸਪੁਰਦ ਹੋ ਜਾਏਗਾ। ਆਪਨੇ ਇਸ਼ਾ ਫਰਮਾਇਆ ਵਾਪਸ ਕਰੋ ਉਹ ਅਮਾਨਤਾਂ ਜਿਹਦੀਆਂ ਵੀ ਹੈ ਨੇ। ਇਸ ਤੋਂ ਬਾਅਦ ਆਪਨੇ ਇਸ਼ਾ ਫਰਮਾਇਆ ਸੁਣ ਲਓ, ਸੂਦ ਹਰਾਮ ਜੀ, ਸੂਦ ਹਰਾਮ। ਇੱਕ ਚੀਜ਼ ਦੇਣੀ ਉਹੀਓ ਵਾਪਸ ਲੈਣੀ, ਸੂਦ ਕਿਹਨੂੰ ਕਹਿੰਦੇ ਨੇ? ਤਾਰੀਫ ਸੁਣ ਲਓ, ਇੱਕ ਲਫ਼ਜ਼ ਯਾਦ ਰਹਿ ਜਾਏਗਾ ਅਤੇ ਹਰ ਜਗ੍ਹਾ ਫਿੱਟ ਕਰ ਲਿਓ, ਸਮਝ ਲਾਇਆਗਾ ਵੀ ਸੂਦ ਕਿਹਨੂੰ ਕਹਿੰਦੇ ਨੇ। ਹਰ ਜਗ੍ਹਾ ਘਰ ਬੈਠੇ ਸਮਝ ਸਕੋਗੇ ਸੂਦ ਕਿਹਨੂੰ ਕਹਿੰਦੇ ਨੇ। ਗੰਦਮ ਦਿੱਤੀ 1 ਕਿਲੋ, ਗੰਦਮ ਲਈ ਵਾਪਸ 1 ਕਿਲੋ, ਇਹਦੇ ਉੱਤੇ ਅਗਰ ਵਾਧਾ ਹੋਏਗਾ ਤਾਂ ਸੂਦ ਹੋਏਗਾ। ਨਮਕ ਦਿੱਤਾ 1 ਪਾਈਆ, ਵਾਪਸ ਲਿਆ 1.25 ਪਾਈਆ, ਦਿੱਤਾ ਵੀ ਨਮਕ ਲਿਆ ਵੀ ਨਮਕ, ਇਹਨੂੰ ਸੂਦ ਕਿਹਾ ਜਾਏਗਾ। ਔਰ ਦਿੱਤੇ ਪੈਸੇ ਲਿਆ ਕੱਪੜਾ, ਇਹਨੂੰ ਖਰੀਦਦਾਰੀ ਕਿਹਾ ਜਾਏਗਾ, ਇਹਨੂੰ ਤਿਜਾਰਤ ਕਿਹਾ ਜਾਏਗਾ। ਦਿੱਤੇ ਪੈਸੇ ਲਿਆ ਨਮਕ, ਇਹਨੂੰ ਤਿਜਾਰਤ ਕਿਹਾ ਜਾਏਗਾ। ਦਿੱਤੇ ਪੈਸੇ ਮੁਕਾਬਲੇ 'ਚ ਲਈ ਦਵਾਈ, ਇਹਨੂੰ ਤਿਜਾਰਤ ਕਿਹਾ ਜਾਏਗਾ। ਲੇਕਿਨ ਪੈਸੇ ਹੀ ਦਿੱਤੇ, ਪੈਸੇ ਹੀ ਵਾਪਸ ਲੈ, ਉੱਤੇ ਵਾਧਾ ਕਰਕੇ ਲੈ, ਇਹਨੂੰ ਸੂਦ ਕਿਹਾ ਜਾਏਗਾ। ਸੂਦ ਦੀ ਤਾਰੀਫ ਇਹ ਹੈ। ਅੱਲਾਹੁ ਅਕਬਰ। ਆਪਨੇ ਫਰਮਾਇਆ ਸੂਦ ਹਰਾਮ ਹੈ, ਅੱਜ ਤੋਂ ਬਾਅਦ ਮੇਰੀ ਉਮਤ ਸੂਦੀ ਕਾਰੋਬਾਰ ਨਹੀਂ ਕਰੇਗੀ, ਖਤਮ, ਜੋ ਹੋ ਗਿਆ ਸੋ ਹੋ ਗਿਆ। ਸਵਾਲ ਪੈਦਾ ਹੋ ਗਿਆ, ਸਹਾਬਾ ਇਕਰਾਮ ਨੇ ਜਿਹੜੇ ਪਹਿਲੇ ਸੌਦੇ ਕੀਤੇ ਨੇ ਉਹਨਾਂ ਦਾ ਕੀ ਕਰਨਾ ਹੈ? ਤੈਅ ਹੋਇਆ ਹੋਇਆ ਕਿ ਜੀ ਹੁਣ ਮੈਂ ਤੁਹਾਨੂੰ ਦੇ ਰਿਹਾ 10 ਲੱਖ ਦਾ ਸਮਾਨ, ਮੈਂ 11 ਤੇਰੇ ਕੋਲੋਂ ਲੈਣਾ ਫਲਾਣੇ ਟਾਈਮ 'ਤੇ। ਉਸ ਤੋਂ ਬਾਅਦ ਇਸਲਾਮ ਆ ਗਿਆ, ਇਸਲਾਮ ਕਬੂਲ ਕਰ ਲਿਆ,
ਉਹ ਹੁਣ ਮੈਂ 11 ਲੱਖ ਲਵਾਂ ਜਾਂ 10 ਲੱਖ ਲਵਾਂ? ਆਪ ਨੇ ਫਰਮਾਇਆ ਇਦੋਂ ਪਹਿਲਾਂ ਜਿਹਨੇ ਲਿਆ ਦਿੱਤਾ ਖਤਮ, ਅੱਲਾ ਦੇ ਹਾਂ ਉਹਦੀ ਮਾਫ਼ੀ ਹੋ ਜਾਏਗੀ। ਕਿਉਂ? ਜ਼ਾਬਤਾ ਅੱਜ ਜਾਰੀ ਹੋ ਰਿਹਾ, ਕਾਨੂੰਨ ਅੱਜ ਜਾਰੀ ਹੋ ਰਿਹਾ। ਫਰਮਾਇਆ ਅੱਜ ਤੋਂ ਬਾਅਦ ਸੂਦ ਦਾ ਨਿਜ਼ਾਮ ਖਤਮ, ਕੋਈ ਬੰਦਾ ਸੂਦੀ ਕਾਰੋਬਾਰ ਨਾ ਕਰੇ, ਮੇਰੇ ਉਮਤੀਆਂ 'ਤੇ ਸੂਦ ਦਾ ਨਿਜ਼ਾਮ ਬੰਦ ਹੋ ਗਿਆ। ਔਰ ਫਰਮਾਇਆ ਜਿੱਥੋਂ ਤੱਕ ਰਹਿ ਗਿਆ ਕਿ ਜਿਹੜਾ ਪਹਿਲਾ ਲੈਣ ਦੇਣ ਕੀਤਾ, ਉਹ ਵੀ ਸੁਣ ਲਓ। ਮੇਰੇ ਸਕੇ ਚਾਚਾ ਸੈਯਦਨਾ ਅੱਬਾਸ ਰਜ਼ੀ ਅੱਲਾਹੁ ਤਾਲਾ ਅਨਹੂ ਦਾ ਲੱਖਾਂ ਦੇ ਹਿਸਾਬ ਦੇ ਨਾਲ ਫਰਮਾਇਆ ਸੂਦ ਹੈ ਜਿਹੜਾ ਉਹਨਾਂ ਨੇ ਲੋਕਾਂ ਕੋਲੋਂ ਲੈਣਾ, ਅੱਜ ਮੈਂ ਮੁਹੰਮਦ ਉਹਦਾ ਭਤੀਜਾ ਐਲਾਨ ਕਰਦਾ, ਅਸੀਂ ਉਹ ਸੂਦ ਛੱਡ ਦਿੱਤਾ, ਖਤਮ ਹੋ ਗਿਆ। ਫਰਮਾਇਆ ਇਹ ਜੇ ਤਰੀਕਾ ਅਸੀਂ ਨਹੀਂ ਲੈਣਾ, ਲੱਖਾਂ ਰੁਪਏ ਅਸੀਂ ਛੱਡਿਆ, ਅਸੀਂ ਸੂਦ ਨਹੀਂ ਲੈਣਾ, ਹਰਾਮ ਹੈ। ਅਸੀਂ ਹਰਾਮ ਲੈ ਕੇ ਗੰਦ ਲੈ ਕੇ ਅਸੀਂ ਕੀ ਕਰਨਾ? ਬਾਅਦ ਲੋਕ ਕਹਿਣਗੇ ਉਹ ਜੀ ਸਾਡੀ ਜੇਬ 'ਚ ਪਾ ਦਿੰਦੇ ਨੇ, ਉਹ ਜੀ ਜ਼ੋਰਾ ਸਰ ਵੀ ਦਿੰਦੇ ਨੇ। ਮੈਂ ਕਹਿੰਦਾ ਉਹਨਾਂ ਵੀ ਉਹ ਲੈਟਰੀਨ 'ਚੋਂ ਗੰਦ ਲਿਆ ਕੇ ਜ਼ੋਰਾ ਸਰ ਵੀ ਤੇਰੀ ਜੇਬ 'ਚ ਪਾਉਣ ਦਿੰਦਾ? ਐਵੇਂ ਭੈਣ ਲੱਗੇ ਆ ਬਹਿਲੇ ਬਹਾਨੇ ਕਰਨ। ਜ਼ੋਰਾ ਸਰ ਵੀ ਜਿਹੜੀ ਸ਼ਾਇਦ ਤੂੰ ਨਾ ਲੈਣੀ ਹੋਵੇ ਲੈਣਾ, ਜਿਹੜੀ ਤੂੰ ਨਾ ਲੈਣੀ ਹੋਵੇ ਕਿ ਲੈਣ, ਤੂੰ ਕੋਈ ਜਿੰਨਾ ਮਰਜ਼ੀ ਤੈਨੂੰ ਜ਼ੋਰ ਲਾਈ ਜਾਵੇ, ਸਵਾਲ ਹੀ ਨਹੀਂ ਪੈਦਾ ਹੁੰਦਾ, ਤੂੰ ਉਹ ਚੀਜ਼ ਲੈ ਲੈ। ਨਹੀਂ ਤੂੰ ਤੱਕੜੀ ਦਾ ਤੋਲ ਗਲਤ ਕੀਤਾ, ਰੱਬ ਵਾਸਤੇ ਹੋਰ ਤਰ੍ਹਾਂ ਦਾ ਤੋਲਦਾ, ਆਪਣੇ ਵਾਸਤੇ ਹੋਰ ਤਰ੍ਹਾਂ ਦਾ ਤੋਲਦਾ। ਅਲਾਮਾ ਇਕਬਾਲ ਸਾਹਿਬ ਕਹਿੰਦੇ ਨੇ ਜ਼ਾਹਿਰ ਮੈਂ ਤਜਾਰਤ ਹੈ ਹਕੀਕਤ ਮੈਂ ਜੂਆ ਹੈ। ਕਹਿੰਦੇ ਤਜਾਰਤਾਂ ਬਣਾਈਆਂ ਨੇ, ਉੱਤੋਂ ਉੱਤੋਂ ਤਜਾਰਤਾਂ ਬਣਾਈਆਂ ਨੇ, ਜ਼ਾਹਿਰ ਮੈਂ ਤਜਾਰਤ ਹੈ ਹਕੀਕਤ ਮੈਂ ਜੂਆ ਹੈ, ਸੂਦ ਏਕ ਕਾ ਲਾਖੋਂ ਕੇ ਲੀਏ ਮਰ ਕੇ ਮੁਫਾਜਾ। ਕਹਿੰਦੇ ਇੱਕ ਬੰਦਾ ਸੂਦੀ ਹੋਏਗਾ, ਬਸਤੀਆਂ ਦੀਆਂ ਬਸਤੀਆਂ ਬਰਬਾਦ ਹੋ ਜਾਣਗੀਆਂ। ਔਰ ਗੱਲ ਠੀਕ ਕੀਤੀ, ਕਿਉਂਕਿ ਕੁਰਾਨ ਪਾਕ ਚੱਲਾ ਨੇ ਇਸ਼ਾਰਾ ਫਰਮਾਇਆ, ਫਰਮਾਇਆ ਸੂਦ ਖਤਮ ਕਰ ਦਿਓ, ਫਇਲਮ ਤਫਅਲੂ ਜੇ ਸੂਦ ਤੁਸੀਂ ਖਤਮ ਨਾ ਕੀਤਾ, ਫਜ਼ਨੂ ਬਿਹਰਬਿਨ ਮਿਨ ਅੱਲਾਹ ਵ ਰਸੂਲੀ ਤੁਹਾਡਾ ਅੱਲਾਹ ਅਤੇ ਅੱਲਾਹ ਦੇ ਰਸੂਲ ਦੇ ਨਾਲ ਇਲਾਨੇ ਜੰਗ ਹੈ। ਕਿੱਡੀ ਵੱਡੀ ਗੱਲ ਹੈ! ਅਤੇ ਮੁਸਲਮਾਨਾਂ ਨੇ ਕਦੋਂ ਦੀ ਅੱਲਾਹ ਅਤੇ ਅੱਲਾਹ ਦੇ ਨਬੀ ਨਾਲ ਜੰਗ ਸ਼ੁਰੂ ਕੀਤੀ? ਅਤੇ ਲੱਭਦੇ ਕੀ ਨੇ ਇਹ? ਐਵੇਂ ਹੀ ਪਖੰਡਬਾਜ਼ੀਆਂ ਬਣਾ ਦਿੱਤੀਆਂ। ਕੋਈ ਮੈਨੂੰ ਕਹੀ ਜਾਂਦਾ ਦੁਆ ਕਰੋ, ਕੋਈ ਉਹ ਪੀਰ ਸਾਹਿਬ ਨੂੰ ਕਹੀ ਜਾ ਰਿਹਾ, ਕਿ ਉਹ ਹਾਫਿਜ਼ ਸਾਹਿਬ ਨੂੰ ਕਹੀ ਜਾ ਰਿਹਾ, ਯਾਰ ਉੱਧਰ ਤੂੰ ਰੱਬ ਨਾਲ ਜੰਗ ਲੜਨ ਲੱਗੇ ਹੈ, ਸਾਨੂੰ ਅੱਗੇ ਕਰਕੇ ਕਹਿਣਾ ਪਿਆ ਰੱਬ ਕੋਲੋਂ ਰਹਿਮਤਾਂ ਦਾ ਸਿਲਸਿਲਾ ਕਰਾਓ, ਪਹਿਲਾਂ ਆਪਣੀ ਜੰਗ ਖਤਮ ਕਰ ਫਿਰ ਸਾਨੂੰ ਦੁਆ ਤੱਕ ਹੈ। ਐਲਾਨੇ ਜੰਗ ਮਾਮੂਲੀ ਲਫ਼ਜ਼ ਨਹੀਂ, ਇਹ ਨਹੀਂ ਕਿਹਾ ਮਾਲਕ ਨੇ ਕਿ ਗਲਤੀ ਹੋ ਗਈ ਹੈ ਮਾਫ਼ੀ ਮੰਗਿਓ, ਐਂ ਹੋ ਗਿਆ ਐਂ ਹੋ ਗਿਆ, ਨਾ ਨਾ। ਫਰਮਾਇਆ ਜਿਹੜਾ ਸੂਦ ਦਾ ਕਾਰੋਬਾਰ ਨਹੀਂ ਨਾ ਛੱਡਦਾ, ਫਰਮਾਇਆ ਫਜ਼ਨੂ ਬਿਹਰਬਿਨ ਮਿਨ ਅੱਲਾਹ ਵ ਰਸੂਲੀ ਅੱਲਾਹ ਔਰ ਅੱਲਾਹ ਕੇ ਰਸੂਲ ਕੇ ਸਾਥ ਐਲਾਨੇ ਜੰਗ ਹੈ। ਅੱਲਾਹ ਮੈਨੂੰ ਵੀ ਬਚਾਵੇ, ਤੁਹਾਨੂੰ ਵੀ ਬਚਾਵੇ, ਮੇਰੀਆਂ ਨਸਲਾਂ ਨੂੰ ਵੀ ਬਚਾਵੇ, ਅੱਲਾਹ ਤੁਹਾਡੀਆਂ ਨਸਲਾਂ ਨੂੰ ਵੀ ਬਚਾਵੇ। ਇਸ ਤੋਂ ਬਾਅਦ ਇਨਸ਼ਾ ਅੱਲਾਹ ਬਾਕੀ ਖੁਤਬਾ ਆਇੰਦਾ ਜੁਮੇ ਵਾ ਆਖਰ ਦਾਵਾ ਹੈ।